हाँ जी दोस्तों, एक कहानी आ कैले बुढ़े दी। इस बुढ़े ने एक चंदरी बीमारी ने घेरिया होया कई सालों तो, पर हुण तक किसी की समझ नहीं आई भी बीमारी केड़ी आ। सारा परिवार इहदी इस बीमारी तो अक्या पिया। जे तुसी इस बीमारी बारे जानना चाहुंदे हो ना तो कहानी देख लो। बोता अड़ामली ससा सप चचा चुगलखोर चचा शराबी नाना खाली लैता पढ़ लै एक दूआ देख कितने बना आ गया एक दूआ पढ़ना ना लै। बापू जी नू पता नहीं की होया रहिंदा किन्ने साल हो गए कदे कैदा पढ़न लग जांदे ने कदे कहिंदे ने मैं डॉक्टर बन गया कदे कहेंगे मेरे रिश्ता देखने वाले आउणगे। पता नहीं कही जी बीमारी चंदरी चिमटी है ना चाह दी ना पानी दी। साड़ी भी जान औखी करखी है दस नाले अब तो हैगा जहे जा हैगा। बन गई लवप्रीत चाह? चाह तो बन गई, चाह नू की करा मैं। की गल होगी लवप्रीत कल्ली बोली जाने बैठी? ओहो कल्ली कित्थे बोल दी आ, बापू जी नू देख लो जवाक वाला कैदा चक्की बैठे आ उड़ाड़ा लग रहा पढ़न। हायो रब्बा अज फिर बापू आपदे आप नू जवाक समझी बैठा होना। होर हुण अज फिर जवाक समझी बैठा अपने आप नू। मैनू तो बापू जी का हिसाब किताब ही नहीं आता, कदे अपने आप नू कुछ समझण लग जांदे आ कदे कुछ। पता नहीं इह जिहा किहड़ा भूत बड़िया होया जिहड़ा निकलदा ही नहीं हैगा। लवप्रीत मैनू तो उही 5 साल वाला चक्कर लगदा है। सही गल आ, मैनू तो लगदा जदों दा बाला वज्जा ना सिर च छत दा टुट के बापू जी दा कोई पक्का ही नुक्स बैठ गया सिर च। होर यार चंदरी बीमारी लग गई, इह नहीं हटदी हुण। ਜੇ ਇੱਕ ਹੋਵੇ ਫਿਰ ਤਾਂ ਉਹਦਾ ਇਲਾਜ ਕਰਾਈਏ, ਕਦੇ ਕੁਛ ਬਣ ਜਾਂਦਾ ਪਤੰਦਰ ਕਦੇ ਕੁਛ ਬਣ ਜਾਂਦਾ ਕਦੇ ਕੁਛ। ਉਹ ਤੁਹਾਨੂੰ ਮੈਂ ਕੀ ਦੱਸਾਂ, ਤੁਸੀਂ ਤਾਂ ਪਰਸੋਂ ਹੈ ਨਹੀਂ ਸੀ ਘਰੇ। ਮੈਨੂੰ ਬਾਪੂ ਜੀ ਕਹਿਣ ਆ ਕੇ ਮੇਰਾ ਜਹਾਜ਼ ਕਿੱਧਰ ਗਿਆ, ਮੈਂ ਇੱਥੇ ਖੜਾ ਕੇ ਗਿਆ ਸੀ ਹੁਣ। ਹਾਏ ਵਾ ਰੱਬਾ, ਇੱਥੇ ਕਿਹੜੇ ਮੇਰੇ ਬਾਪ ਨੇ ਏਅਰਪੋਰਟ ਬਣਾਇਆ, ਜਿਹੜਾ ਤੇਰਾ ਜਹਾਜ਼ ਉਤਰੂ ਕਿਤੇ ਉਰੇ। ਮੈਂ ਹੁਣ ਕੀ ਕਰਾਂ, ਉਹ ਤਾਂ ਘਰ ਨੂੰ ਏਅਰਪੋਰਟ ਸਮਝਦੇ ਨੇ, ਪਾਇਲਟ ਸਮਝਦੇ ਨੇ ਆਪਦੇ ਆਪ ਨੂੰ ਜਹਾਜ਼ ਚਲਾਉਣ ਵਾਲਾ। ਹੁਣ ਕਿੱਧਰ ਬੈਠਾ ਬਾਪੂ ਹੁਣ? ਅੰਦਰ ਬੈਠੇ, ਇੱਧਰ ਜਾ ਕੇ ਪੁੱਛ ਲਓ, ਕਹਿੰਦੇ ਚਾਹ ਚੋ ਪੀ ਲਓ, ਚਾਹ ਬਣੀ ਜਾ। बापू तू मेनू पढ़नी कल बिठा के स्कूल च मेरा रैंक करी जाना तू। मैं तेन केड़े स्कूल च बिठाया कल पढ़न वास्ते, क्यों तू करदा होना इना? उपर बह जा, जा। बापू यार क्यों मखौल करी जाना तू मैनू? कल दा देखी मेरा नौ दाखल करा के आया मेरा स्कूल च तू। मास्टर ने मैनू काम दिता, कहिंदा काम करके ही ज्यादा, ते कहे कहिंदा जोनी जोनी जस पापा। केड़ा जोनी जोनी जस पापा बापू यार, होरे गल्लां करी जाना तू। बापू तेरे कोने भी सरिया पै यार जमी। ए जवाखां वाला गया तेरे पढ़न वाला कहदा नाले? बापू मैनू पढ़ लैण देगा। ਆਏ ਓ ਰੱਬਾ, ਮੈਂ ਤੇਰਾ ਕਰਾਂ ਕੀ ਤੇਰਾ? ਮੈਂ ਕਿਉਂ ਮੇਰੀ ਬੇਇੱਜ਼ਤੀ ਕਰਾਉਣਾ ਹੁੰਦਾ? ਉਹ ਤੁਸੀਂ ਨੂੰ ਲੱਗ ਰਿਹਾ ਕਹਿਣ ਬਾਪੂ ਕੀ ਕਰਨ ਲੱਗ ਰਿਹਾ ਬੈਠਾ, ਨਾ ਇਹ ਜਿਹਾ ਕੁਛ ਕਰਿਆ ਕਰ। ਬਾਪੂ ਮੈਂ ਪੜ੍ਹਨਾ ਨਹੀਂ ਮੇਰਾ ਹੁਣ, ਜਦੋਂ ਪੜ੍ਹਨਾ ਉਦੋਂ ਪੜ੍ਹਿਆ ਨਹੀਂ, ਹੁਣ ਕਹਿੰਦਾ ਮੈਂ ਪੜ੍ਹਨਾ ਨਹੀਂ ਹੈਗਾ ਮੈਂ। ਮੈਂ ਵੱਡਾ ਹੋ ਕੇ ਕੀ ਕਰੂੰਗਾ ਫਿਰ? ਤੂੰ ਵੱਡਾ ਹੋਰ ਕੀ ਹੋਏਗਾ? ਅਜੇ ਤੂੰ ਨਿਆਣੀ ਹੈ, ਐਡਾ ਕਹੇ ਤੂੰ ਕਹਿੰਦਾ ਮੈਂ ਵੱਡਾ ਹੋ ਕੇ ਕੀ ਕਰੂੰਗਾ ਕਹਿੰਦਾ ਮੈਂ। ਦੇਖੀ ਮੈਨੂੰ ਸਾਰੇ ਜਵਾਕ ਕਹੀ ਜਾਂਦੇ ਨੇ ਪੜ੍ਹਦਾ ਨਹੀਂ ਪੜ੍ਹਦਾ ਨਹੀਂ। ਆਹ ਹੱਥ ਬੰਨ ਤੇਰੇ ਮੂੰਹ, ਬਸ ਕਰ। ਬਾਪੂ ਦੇਖੀ ਕਿਉਂ ਬੁੱਧੂ ਬਣਾਈ ਜਾਂਦਾ ਯਾਰ ਤੂੰ ਮੈਨੂੰ? ਕੱਲ ਦਾ ਦੇਖੀ ਮੈਨੂੰ ਕਹਿਦਾ ਦਵਾਕ ਲੈ ਹੱਟੀ ਤੋਂ ਤੂੰ ਮੇਰਾ। ਉਹ ਗੁਰੂ ਮੇਰਿਆ ਮੈਨੂੰ ਪੜ੍ਹ ਨੀ ਦਿੰਦਾ ਹੈਗਾ। ਉੜਾ ਬੋਤਾ ਆੜਾਮ ਹਾਂ ਸੱਸ ਮੇਰੀ ਸਲੇਟ ਪਈ ਤੀ ਉਰੇ। ਬੇਬੇ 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 ਮੇਰੀ ਸਲੇਟ ਦੀ ਸਲੇਟ ਪਈ ਤੀ ਉਰੇ। ਬੇਬੇ ਕੌਣ? ਤੂੰ ਬੇਬੇ ਨੀ ਹੈਗੀ ਮੇਰੀ, ਸਲੇਟ ਦੇ ਕਿੱਥੇ ਆ ਗਈ? ਮਾੜ ਪੜ੍ਹਨਾ ਮੈਂ। ਹਾਏ ਓਏ ਰੱਬਾ, ਬਾਪੂ ਜੀ ਮੈਂ ਤੁਹਾਡੀ ਬੇਬੇ ਥੋੜਾ ਲੱਗਦੀ ਆ, ਨਾਲੇ ਸਲੇਟ ਦਾ ਮੈਨੂੰ ਕੀ ਪਤਾ ਉਰੇ ਪਈ ਹੋਣੀ ਕਿਤੇ। ਬੇਬੇ ਦੇ ਦੇ ਸਲੇਟ, ਆ ਦੇ ਮੈਂ ਪੜਨਾਗਾ, ਦੱਸ ਮੈਂ ਉਡਾੜਾ ਲਿਖੂਗਾ ਤੇ ਉਹੀ ਕਰੀ ਜਾਂਦੇ ਬੇਬੇ। ਹਾਏ ਓਏ ਰੱਬਾ, ਚੰਗਾ ਬਾਪੂ ਜੀ ਮੈਂ ਲਿਆ ਕੇ ਦੇ ਦਿੰਦੀ ਆ ਸਲੇਟ, ਬੈਠ ਜਾਓ ਤੁਸੀਂ, ਕਿਹੜਾ ਟਲਣਾ, ਬਹਿ ਜਾਓ। ਬੇਬੇ ਲਿਆ ਮੈਂ ਪੜੂੰਗਾ, ਇੱਕ ਅਦੂਆ ਲਿਖਣਾ ਮੈਂ। ਦੱਸ ਮੈਨੂੰ ਬੇਬੇ ਦੱਸੀ ਜਾਂਦਾ। ਹੋਰ ਬਾਲੂ ਮਾਸਟਰ ਕੁੱਟੂਗਾ ਮੈਨੂੰ, ਦੇਖੀ ਨਾ। ਆ ਫੜੋ, ਮੈਂ ਤੁਹਾਨੂੰ ਚਾਹ ਫੜਾਉਣ ਆਉਂਦੀ ਸੀ, ਚਾਹ ਪੀ ਲਓ। ਚਾਹ ਤਾਂ ਮੈਂ ਪੀ ਲੂੰਗਾ, ਪਹਿਲਾਂ ਬਾਪੂ ਦਾ ਹੀਲਾ ਕਰ ਪਹਿਲਾਂ ਕੋਈ। ਲੈ ਬਾਪੂ ਦਾ ਕੀ ਹੀਲਾ ਕਰਨਾ, ਜਿਹੜਾ ਰੋਜ਼ ਕਰਦੇ ਆ ਉਹੀ ਕਰ ਦਿਓ, ਗੋਲੀ ਪਾ ਕੇ ਦੇ ਦਿਓ ਚਾਹ 'ਚ ਪਰਾਂ।
चार पांच घंटे वधिया शांति आजूगी सोजूगा। चल आई करना फिर मैं दिना उधर परां मेरे कोले मैं दिना जाके दे दो होर हुण थोड़े वास्ते मैं होर चा लिया दिनी है होर ले दे मैं दिना इतने ले गोली पाती बापू दी चाह च पांच चार घंटे सौ कैपे ठीक हो जाऊ हाय और अब लगा जब आखा मुंह करना बापू बस कर ले दवाई चाह पी ला बापू देख गर्म पई है यार कितने आ गर्म मेरे यार पी ला ठंडी है जमी तो पी ला पी के सौ जी नाले हूं बता ठीक है ना फिर खेल ली शाम नू मैं रख देना नाले बापू खेल लेना देगा और शाम नू खेल ली फिर पूरा खा दे मैनू ਮੈਨੂੰ ਮੈਂ ਕਰਦਾ ਜਾ ਕੇ ਗੱਲ ਪਹਿਲਾਂ ਲੱਗ ਰਿਹਾ ਮੁੱਛਾਂ ਨੂੰ ਕਿਹੜੇ ਦੇਣ ਬੈਠਾ ਤਾਂ ਕਰ ਲਓ ਤੁਸੀਂ ਤਾਂ ਰੋਜ਼ ਹੀ ਗੱਲ ਕਰਦੇ ਹੋ ਕੁਛ ਬਣਦਾ ਤਾਂ ਹੈ ਨਹੀਂ ਉਹ ਬਸ ਕਰ ਬਾਪੂ ਕਿਧਰੇ ਹੀ ਨਹੀਂ ਤੇ ਹੁਣ ਨਿੰਬੂ ਖੜਦੇ ਤੇਰਿਆਂ ਤੇ ਨਾਲੇ ਐਂ ਦੱਸਦਾ ਇੰਨੀ ਟੌਰ ਕਾਹਤੋਂ ਕੱਢ ਰੱਖੀ ਹੁਣ ਤਾਂ ਭਲਾ ਤੈਨੂੰ ਨਹੀਂ ਪਤਾ ਹੈਗਾ ਯਾਰ ਐਂ ਦੱਸ ਭਲਾ ਉਹਨਾਂ ਮੂਹਰੇ ਮੈਂ ਅਸੀਂ ਬਹਿ ਜਾ ਵੀ ਨਾ ਤੇ ਉੱਤੇ ਕੱਪੜੇ ਪਾਏਗਾ ਹੈ ਬੁਰਾ ਹੀ ਲੱਗੂੰਗਾ ਮੈਂ ਕਿੰਨਾ ਮੂਹਰੇ ਉਹ ਤੈਨੂੰ ਨਹੀਂ ਪਤਾ ਹੈਗਾ ਜਿਹੜੇ ਦੇਖਣ ਆਉਣਗੇ ਮੈਨੂੰ ਉਹ ਬਾਪੂ ਉਹ 80 ਸਾਲ ਤੋਂ ਖੁੰਡ ਹੋ ਰਿਹਾ ਦੋ ਤੇ ਦੋ ਤੀਆਂ ਵਾਲਾ ਹੋ ਰਿਹਾ ਪੁੱਤ ਪੋਤਰਾ ਤੂੰ ਹੋਣ ਵਾਲਾ ਤੈਨੂੰ ਸ਼ਰਮ ਹੋਣੀ ਜਾਣਾ ਗੱਲਾਂ ਕਰਦੇ ਹੋ ਤੈਨੂੰ ਬਾਪੂ ਕਿਉਂ ਝੂਠ ਬੋਲੀ ਜਾਂਦਾ ਵੀਰ ਇੰਨਾ ਕੁਛ ਕਿੱਥੇ ਆ ਹੈ ਦੱਸ ਲੈ ਦੇਖ ਲੈ ਇੰਨਾ ਕੁਛ ਕਿੱਥੇ ਆ ਉਹ ਤੂੰ ਸਿਆਣਾ ਬਹਿਣਾ ਤੇਰਾ ਵਿਆਹ ਤਾਂ ਹੋਇਆ ਅਸੀਂ ਕਹਾਉਣਾ ਤਾਂ ਹੋਣਾ ਦੱਸ ਪਹਿਲਾਂ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ ਹਜੇ ਤੱਕ ਦੇਖਣ ਆਉਣਗੇ ਮੈਨੂੰ ਕਹਿੰਦਾ ਬਾਪੂ ਕਰਾ ਲੈਣ ਦੇ ਵਿਆਹ ਮੈਨੂੰ ਲੋਕ ਛੜਾ ਕਿਹਾ ਕਰਨਗੇ ਮੈਨੂੰ ਦੇਖ ਲਾ ਹਾਏ ਉਹ ਰੱਬਾ ਹਜੇ ਕਹਿੰਦਾ ਛੜਾ ਕਿਹਾ ਕਰਨਗੇ ਬਸ ਕਰ ਰਹਿਣ ਦਾ ਕਰ ਬਹਿ ਜਾ ਕਰ ਤੂੰ ਨਹੀਂ ਚਲਾ ਬਾਪੂ ਆਹੀ ਤਾਂ ਉਮਰ ਆ ਮੇਰੀ ਜੇ ਹੁਣ ਨਾ ਸਾਕ ਹੋਇਆ ਫਿਰ ਨਹੀਂ ਹੋਣਾ ਆ ਬਸ ਬਾਪੂ ਦੇਖੀ ਤੂੰ ਹੀ ਨਾ ਸਿਰ ਮਾਰ ਹੁਣ ਤੂੰ ਤਿਆਰੀ ਕਰ ਲੈ ਠੰਡੇ ਡੋਲਿਆ ਦੁਕਾਨ ਤੋਂ ਜਾ ਕੇ ਨਾਲੇ ਪਤਾਸੇ ਪਤੂਸੇ ਇੰਤਜ਼ਾਮ ਕਰ ਲਾ ਹੋਰ ਹੁਣ ਕੋਈ ਨਹੀਂ ਲੈ ਕੇ ਆਉਣਾ ਤੂੰ ਤਾਂ ਲਵਾਏਗਾ ਪਟਣਾ ਤੂੰ ਨਹੀਂ ਹਟਦਾ ਹੈਗਾ ਦੇਖੀ ਬਾਪੂ ਤੂੰ ਆਪੇ ਤਾਂ ਗਾਇਤੀ ਵੀ ਤੇਰਾ ਵਿਆਹ ਕਰਾਂਗੇ ਹੁਣ ਜਦ ਦੇਖਣ ਵਾਲੇ ਆਉਣਗੇ ਹੁਣ ਤੂੰ ਭੱਜੀ ਜਾਂਦਾ ਦੇਖ ਲਓ ਹਾਂ ਮੈਂ ਕਿਹਾ ਜੀ ਮੰਨ ਗਿਆ ਕਿ ਨਾ ਲੜਾ ਫਿਰ ਉਹ ਨਹੀਂ ਮੰਨਦਾ ਹੁਣ ਉਹ ਤਾਂ ਸਿਰੇ ਬਣਾ ਕੇ ਮੰਨੂ ਹੁਣ ਉਹਦਾ ਮੈਂ ਪਹਿਲਾਂ ਹੀ ਕਿਹਾ ਸੀ ਪਹਿਲਾਂ ਕਿਹਾ ਸੀ ਮੇਰੀ ਗੱਲ ਸੁਣਾ ਉਹਦੀ ਗੋਲੀ ਗਾਲੀ ਦੇ ਉਹਨੂੰ ਪੈ ਜੂ ਪਰਾਂ ਦੇ ਦੀ ਉਹਨੂੰ ਉਹ ਗੋਲੀਆਂ ਹੈ ਨਹੀਂ ਖਤਮ ਹੋ ਗਈਆਂ ਜਾ ਕੇ ਡਾਕਟਰ ਦੇ ਲੈ ਆਓ ਡਾਕਟਰ ਉਰੋਂ ਨਹੀਂ ਮਿਲਦੀਆਂ ਗੋਲੀਆਂ ਇਹ ਉਹ ਤਾਂ ਸ਼ਹਿਰ ਜਾਣਾ ਪਊ ਗੋਲੀ ਲੈਣ ਵੀ ਨਾਲੇ ਫਿਰ ਅੱਜ ਤਾਂ ਇਹਨਾਂ ਨੇ ਐਵੇਂ ਜੂਰਾਉਣਾ ਪਊਗਾ ਅੱਜ ਤਾਂ ਹੈ ਨਹੀਂ ਦਵਾਈ ਹੁਣ ਤਾਂ ਸ਼ੁਕਰ ਮਨਾ ਕਦੋਂ ਰਾਤ ਆਵੇ ਕਦੋਂ ਇਹ ਸੋਵੇ ਸਹੀ ਗੱਲ ਹੈ ਰਾਤ ਆਊਗੀ ਤਾਂ ਸੋਊਗਾ ਤਾਂ ਪੈਂਡਾ ਛੁੱਟੂਗਾ ਹੋਰ ਹੁਣ ਚੱਲ ਮੈਂ ਮਾੜਾ ਬਾਕੀ ਦੇਖਦਾ ਜੇ ਕਿਸੇ ਪਾਸੋਂ ਕੋਈ ਹੀਲਾ ਹੁੰਦਾ ਹੋਇਆ ਕਦੀ ਗੋਲੀ ਦਾ ਇਹਨੂੰ ਦਿੰਦੇ ਇਹਨੂੰ ਅੱਜ ਤਾਂ ਹਾਂ ਤੁਸੀਂ ਦੇਖ ਲਓ ਚੱਲ ਮੈਂ ਦੇਖਦੀ ਆਂ ਨੇ ਫਿਰ ਹੋਰ ਹੁਣ ਮੈਂ ਰੱਖਦੀ ਆਂ ਰਾਖੀ ਰਾਖੀ ਰੱਖਣੀ ਬੋਲ ਜਵਾਖਾਂ ਮੰਗੂ ਹੁਣ ਕਰੀਆਂ ਬਈ ਹਾਂ ਬਈ ਕਰੀਆਂ ਦੁੱਧ ਪਾ ਲਓ ਬਈ ਬਈ ਤੂੰ ਕਾਹਤੋਂ ਕਾਲੇ ਖੇਚਲਾ ਕਰ ਲਈ ਸੀ ਮੈਂ ਤੇਰੇ ਬਾਈ ਨੂੰ ਭੇਜ ਦਿੰਦੀ ਮੇਰੇ ਬਾਬੇ ਕਹਿੰਦੇ ਬਈ ਦੇ ਜਾ ਕੇ ਆਇਆ ਤਾਂ ਨਹੀਂ ਲੈਣ ਕੋਈ ਫਰਾ ਚੱਲ ਠੀਕ ਹੈ ਇੱਕ ਮਿੰਟ ਖੜ ਮੈਂ ਹੁਣੀ ਲਿਆਉਂਦੀ ਹਾਂ ਕਿੰਨੀ ਬਈ ਕੋਈ ਨਾ ਲਿਆ ਦਿਓ ਕੋਈ ਨਾ ਲਓ ਆ ਕੇ ਦੇਖਣ ਲਿਆ ਹੈ ਇਕੱਲੇ ਹੀ ਆ ਗਿਆ ਇਹ ਬਾਪੂ ਓਏ ਉਹ ਬਾਪੂ ਬੇਬੇ ਵੀ ਕਿੱਧਰ ਲੰਘੀ ਬੇਬੇ ਆਜੋ ਯੂਰੇ ਆਜੋ ਆਜੋ ਹੁਣ ਆਓ ਜੀ ਤੁਸੀਂ ਇੱਥੇ ਕਰੋ ਖੜ ਕੇ ਆਜੋ ਆਜੋ ਅੰਦਰ ਆਜੋ ਕਾਕਾ ਜੀ ਅੰਦਰ ਬੈਠੋ ਆਜੋ ਐਂ ਕਹਿੰਦੇ ਖੜ ਕੇ ਉਰੋ ਤੁਸੀਂ ਲੈ ਹੋਰ ਉਹਦਾ ਘਰ ਦਾ ਡਿੱਕਣ ਲੱਗ ਰਿਹਾ ਸਤਿ ਸ਼੍ਰੀ ਅਕਾਲ ਜੀ ਆਜੋ ਬੈਠੋ ਮੈਂ ਤਾਂ ਘਰ ਦਾ ਡਿੱਕਣ ਲੱਗ ਰਿਹਾ ਹਾਂ ਬੈਠੋ ਆਜੋ ਤੁਸੀਂ ਇਕੱਲੇ ਆ ਗਏ ਕੀ ਗੱਲ ਇਕੱਲੇ ਕਿਵੇਂ ਜੀ ਬਹਿ ਜਾਓ ਬੈਠੋ ਕੁਰਸੀ ਬੈਠੋ ਹਾਂ ਜੀ ਇਹ ਤਾਂ ਤਿਆਰੀਆਂ ਕਰਕੇ ਨੇ ਪੂਰੀਆਂ ਨਾ ਹੋਰ ਠੀਕ ਹੋ ਹਾਂ ਜੀ ਠੀਕ ਹੈ ਜੀ ਵਧੀਆ ਠੀਕ ਠਾਕ ਹੋਰ ਠੀਕ ਹੋ ਅੱਛਾ ਤੁਸੀਂ ਇਕੱਲੀ ਆ ਕੀ ਗੱਲ ਫਿਰ ਇਕੱਲੀ ਮੈਂ ਤਾਂ ਇਕੱਲੀ ਆਉਣਾ ਹੁੰਦਾ ਜੀ ਇਕੱਲੀ ਆਉਣਾ ਅੱਛਾ ਜੀ ਚੱਲ ਠੀਕ ਹੈ ਉਹ ਸਿਆਣੇ ਬੰਦੇ ਦਾ ਆਹੀ ਫਾਇਦਾ ਫਿਰ ਉਹ ਜ਼ਿਆਦਾ ਇਕੱਠ ਬੱਠ ਦਾ ਕੀ ਫਾਇਦਾ ਐਵੇਂ ਖਰਚਾ ਕਰਾਉਣਾ ਆਪਾਂ ਤਾਂ ਕੰਮੇ ਨਾ ਕਰਨਾ ਮਾੜਾ ਜਿਹਾ ਬਾਪੂ ਹੋ ਰਿਹਾ ਮਾੜਾ ਜਿਹਾ ਆਈ ਮਾੜਾ ਜਿਹਾ ਕਰਾਂ
ਤੁਹਾਡੇ ਬਾਪੂ ਵੀ ਹੈਗੇ ਨੇ? ਹਾਂ ਹੈਗੇ ਨੇ, ਬਾਪੂ ਆ ਦਿਖਾਉਂਦੇ ਨੇ ਹੁਣ ਇੱਧਰ, ਪਤਾ ਨਹੀਂ ਕਿੱਧਰ ਲੰਘ ਗਏ। ਬੇਬੇ ਵੀ ਹੈ ਮੇਰੀ, ਦੱਸਿਆ ਨਹੀਂ ਕਿਤੇ ਨੇ। ਆਓ ਬਾਪੂ ਮੜ ਜਾ, ਮੇਰਾ ਬਹਿ ਕੇ ਗੱਲਬਾਤ ਕਰੋ। ਪੁਰਾਣੇ ਨਹੀਂ ਹੈ, ਖੜਾਕਾਂ ਪੁਰਾਣੇ ਖਾਦੀਆਂ ਹੋਣਗੀਆਂ। ਹਾਂਜੀ ਹਾਂ, ਤਕੜੇ ਨੇ, ਹੋਰ ਲੈ ਕਮਾਲ। ਬਾਪੂ ਆ ਜਾ ਬਹਿ ਕੇ ਗੱਲਬਾਤ ਕਰ ਮੇਰੇ, ਕੋਈ ਦੱਸ ਦੇ ਇਹਦੀ ਆਪਾਂ ਨੇ ਕੀ ਲੋੜ ਆ, ਜਾਇ ਦੱਸ ਦੇ ਇਹਦਾ ਕਰਨ ਆਪਾਂ ਨੇ, ਹੋਰ ਆਪਾਂ ਜ਼ਿਆਦਾ ਉਹ ਨਹੀਂ ਕਰਨਾ ਹੈਗਾ ਖਰਚਾ ਅਗਲੇ ਦਾ, ਕੁੜੀ ਵਾਲੇ ਦਾ। ਹੈਂ, ਆ ਕਾਲਾ ਕਿੱਥੇ ਬੈਠ ਗਿਆ ਬਾਪੂ ਕੋਲੇ? ਓਹੋ, ਕਿਤੇ ਵੀ ਨਾ ਬਾਪੂ ਕੋਈ ਉਲਟੀ ਸਿਲਟੀ ਗੱਲ ਕਰਦੇ ਇਹਦੇ ਕੋਲੇ, ਤੇ ਖੁੱਲ ਜੇ ਇਹਦਾ ਭੇਤ ਬਿਮਾਰੀ ਦਾ। ਮੈਂ ਹੁਣੀ ਜਾ ਕੇ ਦੇਖਦੀ ਹਾਂ। ਬਾਪੂ ਤਾਂ ਆਇਆ ਨਹੀਂ ਹੈਗਾ, ਹੈ ਚੱਲ ਮੈਂ ਆਪੇ ਗੱਲ ਕਰ ਲਾਂ। ਦੇਖੋ ਸਾਨੂੰ ਕਾਸੀ ਚੀਜ਼ ਲੋੜ ਨਹੀਂ ਹੈਗੀ, ਕਿਸੇ ਚੀਜ਼ ਦੀ ਵੀ। ਦੇਖ ਦਾਜ ਦੇ ਦੀ ਲੋੜ ਕੋਈ, ਹਾਂ ਤਾਂ ਕੁੜੀ ਚਾਹੀਦੀ, ਸਿਰਫ ਦੋ ਕੱਪੜਿਆਂ 'ਚ ਚਾਹੀਦੀ ਹੈ। ਅਸੀਂ ਕੋਈ ਜ਼ਿਆਦਾ ਇਕੱਠ ਵੱਠ ਨਹੀਂ ਕਰਦੇ, ਸਾਨੂੰ ਤਾਂ ਮਾਂ ਬਾਪ ਦੀ ਸੇਵਾ ਕਰੇ ਕੁੜੀ, ਉਹ ਚਾਹੀਦੇ ਆ ਬਸ। ਕਿਹੜੀ ਕੁੜੀ ਜੀ? ਸਾਨੂੰ ਕਾਸੀ ਦੀ ਲੋੜ ਨਹੀਂ। ਮੈਂ ਦੱਸਦੀ ਹਾਂ ਵੀਰੇ, ਮੈਂ ਦੱਸਦੀ ਹਾਂ ਤੁਹਾਨੂੰ ਸਾਰੀ ਗੱਲ। ਹਾਂ ਬਈ, ਉਦੋਂ ਵੀਰੇ ਗੱਲ ਐਵੇਂ ਸੀ, ਅਸੀਂ ਨਾ ਮੈਂ ਆਪਦੇ ਭਾਈ ਵਾਸਤੇ ਰਿਸ਼ਤਾ ਦੇਖਦੀ ਫਿਰਦੀ ਹਾਂ, ਉਹਦੇ ਵਾਸਤੇ ਕੁੜੀ ਦੀ ਗੱਲ ਕਰਦੇ ਨੇ ਇਹ, ਹਰੇਕ ਕੋਲੇ ਗੱਲ ਛੇੜ ਕੇ ਬਹਿ ਜਾਂਦੇ ਨੇ ਵੀ ਦੇਖ ਕਿਸੇ ਦੀ ਨਿਗਾਹ ਹੇਠ ਹੁੰਦੀ ਆ ਕੋਈ ਸਿਆਣੀ ਕੁੜੀ ਕੰਮ ਕਾਰ ਵਾਲੀ। ਤਾਂ ਹੀ ਬਈ ਇਹ ਬੁਝਾ ਤਾਂ ਪਾਈ ਜਾਂਦੇ ਤੇ ਮੈਨੂੰ ਫਿਰ। ਹਾਂ ਲੈ ਭਾਈ, ਮੇਰਾ ਡੋਲੂ ਨੂੰ ਆ ਲੈ ਵੀਰੇ। ਹਾਂ ਚੰਗਾ, ਠੀਕ ਹੈ ਵੀਰੇ। ਬੇਬੇ ਕਾਹਤੋਂ ਭਜਿਆ ਤਾਂ ਪਹਿਲਾਂ ਤਾਂ ਇਹ ਦੱਸੋ। ਚੁੱਪ ਬਾਪੂ ਜੀ, ਕੌਣ ਪਕਾਈ ਮਾਰਿਆ ਕਰਦੇ ਤੁਸੀਂ ਐਵੇਂ ਹਰੇਕ ਕੋਲੇ? ਅੰਦਰ ਜਾ ਕੇ ਬਹਿ ਜਾਓ। ਬੇਬੇ ਜਮੀ ਨਹੀਂ ਦੇਖੀ ਤੁਸੀਂ ਗੱਲ ਕਰ ਦਿੰਦੇ ਮੈਨੂੰ ਕਿਸੇ ਨਾਲ। ਆਏ ਓਏ ਰੱਬਾ, ਮੇਰੀ ਬੇਇੱਜ਼ਤੀ ਕਰਵਾਤੀ। ਜੇ ਭਲਾ ਨੂੰ ਪਤਾ ਲੱਗ ਜਾਂਦਾ ਉਹਦਾ, ਮੈਂ ਮੌਕੇ ਤੇ ਗੱਲ ਸੰਭਾਲ ਲਈ। ਇੱਥੋਂ ਜਲੂਸ ਕਢਵਾਇਆ, ਆ ਸ਼ੀਸ਼ਾ ਦੇਖੀ ਕਰਦੇ ਆ, ਤਾਂ ਕੋਈ ਹੱਲ ਹੈ ਨਹੀਂ ਇਹ ਲੋਟ ਆਉਂਦਾ। ਕੀ ਕਰਾਂ ਮੈਂ? ਕੀ ਹੋ ਗਿਆ ਹੁਣ? ਦਵਾਈ ਮਿਲ ਗਈ ਕਿ ਨਾ ਪਹਿਲਾਂ ਐਂ ਦੱਸੋ। ਦਵਾਈ ਨਹੀਂ ਮਿਲੀ ਹੈਗੀ ਬਾਈ। ਬਸ ਫਿਰ ਹੁਣ ਤਾਂ ਰੋਜ਼ ਇਹੀ ਚੰਦ ਚੜਿਆ ਕਰੂਗਾ ਇਸ ਘਰ 'ਚ। ਗੱਲ ਵੀ ਦੱਸ ਦੇ, ਗੱਲ ਕੀ ਹੋ ਗਈ? ਗੱਲ ਹੋ ਗਈ, ਸਿਆਪਾ ਹੋ ਗਿਆ ਤੁਹਾਡਾ। ਉਹ ਕਾਲਾ ਆਇਆ ਸੀ ਵਿਚਾਰਾ ਦੁੱਧ ਫੜਾਉਣ ਵਾਸਤੇ, ਆਪ ਤਾਂ ਪਵਾ ਕੇ ਲਿਆਉਂਦੇ ਨਹੀਂ ਹੈਗੇ। ਉਹਨੇ ਕੀ ਕਹਿਤਾ ਤੈਨੂੰ? ਉਹਨੇ ਕੀ ਕਹਿਣਾ ਸੀ, ਪਹਿਲਾਂ ਗੱਲ ਤਾਂ ਸੁਣ ਲਿਆ ਕਰੋ, ਸਿਰ ਤੇ ਨਾ ਚੜਿਆ ਕਰੋ। ਮੈਨੂੰ ਤਾਂ ਹਾਸਾ ਆਉਂਦਾ ਸੁਣ ਸੁਣ ਕੇ। ਤਿਆਰ ਹੋਇਆ ਬੈਠਾ ਸੀ ਬਾਪੂ, ਹੈ ਨਾ? ਉਹਨੂੰ ਲਵੇ ਬਿਠਾ ਕੇ ਕਹਿੰਦਾ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਮੇਰਾ ਰਿਸ਼ਤਾ ਦੇਖਣ ਵਾਸਤੇ ਆਏ ਹੋ? ਸਾਨੂੰ ਤਾਂ ਜੀ ਕੁੜੀ ਚਾਹੀਦੀ ਹੈ, ਬਸ ਇਕੱਲੀ ਦਾਜ ਨਹੀਂ ਚਾਹੀਦਾ, ਕੰਮ ਕਰਨ ਵਾਲੀ ਕੁੜੀ ਚਾਹੀਦੀ ਆ। ਉਹ ਤਾਂ ਮੈਂ ਮੌਕੇ ਤੇ ਸੰਭਾਲ ਲਈ ਗੱਲ। ਹੁਣ ਕਿੱਥੇ ਬਾਪੂ? ਹੁਣ ਬਹਾਨੇ ਨਾਲ ਅੰਦਰ ਭੇਜਦਾ ਮੈਂ ਬਾਪੂ ਜੀ, ਚੱਲ ਸੌਂ ਜਾਓ ਕੋਈ ਨਾ ਅੰਦਰ ਜਾ ਕੇ। ਬੜਾ ਦੁਖੀ ਕਰੇ ਬੁੜੇ ਨੇ ਯਾਰ, ਕਿਉਂ ਨਹੀਂ ਨਿਚਲਾ ਬਹਿੰਦਾ ਇਹ ਬੰਦਾ ਨਹੀਂ ਸੁਧਰਦਾ ਹੈਗਾ, ਇਹ ਸਿਕਾਊ ਕਦੇ ਪੁੜੇ ਨਾਲੇ ਮੇਰੇ। ਹੋਰ ਹੁਣ ਜੇ ਮੈਂ ਨਾ ਸੰਭਾਲਦੀ ਨਾ, ਉਹਨੇ ਸਮਝ ਜਾਣਾ ਸੀ ਵੀ ਪਾਗਲ ਹੈ ਨੰਬਰ 1 ਇਹ, ਸਾਰੇ ਪਿੰਡ 'ਚ ਖੋਰੂ ਪਿੱਟ ਦਿੰਦਾ ਉਹ। ਚੱਲ ਤੂੰ ਐਂ ਕਰ, ਤੂੰ ਉਹਦਾ ਕੰਮ ਧੰਦਾ ਕਰ, ਮੈਂ ਇੱਥੇ ਬਹਿਣਾ। ਮੈਂ ਤਾਂ ਕੰਮ ਧੰਦੇ ਕਰ ਲਏ, ਮੈਂ ਤਾਂ ਆਰਾਮ ਕਰਦੀ ਹਾਂ, ਮੈਥੋਂ ਨਹੀਂ ਬਈ ਇਹਨਾਂ ਜੂਲਾ ਜਾਂਦਾ ਸਾਰਾ ਦਿਨ। ਚੱਲ ਕੋਈ ਨਾ, ਮੈਂ ਇੱਥੇ ਬਹਿਣਾ ਰਾਖੀ ਤੇ, ਉਹਨੂੰ ਜਾਣ ਦੇ ਕੇ ਮੈਂ ਪੁੱਛਦਾ ਉਹਨੂੰ ਫਿਰ। ਇੱਥੇ ਬੈਠਣ ਦੇ ਮੈਨੂੰ ਤਾਂ, ਹੁਣ ਮੈਂ ਤਾਂ ਬੈਠਣਾ ਪੂਰੇ ਹੁਣ, ਐਂ ਕਿਵੇਂ ਸਰੂ। ਮੇਰੀ ਗੱਲ ਸੁਣੋ। ਹਾਂਜੀ। ਸਾਰਾ ਦਿਨ ਰੰਗ ਤੇ ਲੱਗੇ ਰਹਿੰਦੇ ਹੋ, ਐ ਵੀ ਧਿਆਨ ਦੇ ਲਿਆ ਕਰੋ, ਘਰੇ ਹੋਰ ਕੀ ਹੋਣ ਲੱਗ ਰਿਹਾ? ਘਰੇ ਹੋਰ ਕੀ ਹੋਣਾ, ਹੁਣ ਕੰਮ ਨਿਬੇੜ ਲਏ। ਮਾ ਚੱਲ ਉਹ ਸਾਹਮਣੇ ਦੇਖ ਲਓ ਬਾਪੂ ਜੀ ਕੀ ਕਰੀ ਜਾਂਦੇ ਲੱਛਣ। ਅੱਜ ਇਹਨੂੰ ਕੀ ਹੋ ਗਿਆ ਪਤੰਦਰ ਨੂੰ? ਹੁਣ ਕੁਰਸੀਆਂ ਮੰਜੇ, ਅੱਜ ਦੁਬਾਰੇ ਤਾਂ ਨਹੀਂ ਕਿਤੇ ਰਿਸ਼ਤੇ ਵਾਲੇ ਆਉਂਦੇ ਦੇਖਣ ਲਾੜਾ ਸਾਹਿਬ ਨੂੰ? ਪੁੱਛਣਾ ਪੈਣਾ ਜਾ ਕੇ ਕਿਤੇ ਹੋਰ ਉਸਾਰੀ ਦਾ ਰੱਖਿਓ ਕਿਤੇ। ਪੁੱਛ ਕਿਓ, ਮੈਂ ਘਰ ਦਾ ਜਾ ਕੇ ਨਾ ਗੱਲ। ਕਿੱਥੋਂ ਲਹੂ ਪੀਤਾ, ਕਦੇ ਕੋਈ ਰੂਪ ਧਾਰ ਲੈਂਦੇ ਨੇ ਕਦੇ ਕੋਈ। ਬਾਪੂ ਮੈਨੂੰ ਐਂ ਦੱਸ, ਹਾਂ ਆ ਕੁਰਸੀਆਂ ਕਾਹਦੇ ਬੈਠਾਈਆਂ ਨੇ ਅੱਜ? ਉਹ ਕੰਜਰਾ ਪੰਚਾਇਤ ਆ ਰਹੀ ਅੱਜ ਮਤਲਬ, ਇਹ ਉਹ ਪੰਚਾਇਤ ਨੂੰ ਥੱਲੇ ਬਿਠਾਵੇਂਗਾ? ਐਂ ਦੱਸ ਪਹਿਲਾਂ ਮੈਨੂੰ ਤੂੰ, ਪੰਚਾਇਤ ਆਪਣੇ ਘਰੇ ਕੀ ਕਰਨ ਆ ਰਹੀ ਆ? ਉਹ ਪਿੰਡ ਦੀ ਪੰਚਾਇਤ ਆ, ਹੋਰ ਪੰਚਾਇਤ ਤੋਂ ਬਿਨਾਂ ਸਰਪੰਚ ਲੋ ਕੌਣ ਆਉਂਦਾ? ਸਰਪੰਚ? ਅੱਛਾ, ਅੱਜ ਤੇਰੇ ਸਰਪੰਚ ਵਾਲਾ ਭੂਤ ਆ ਰਿਹਾ ਫਿਰ? ਉਹ ਮੈਂ ਕੀ ਅੱਜ ਤੋਂ ਆ, ਹੁਣ ਸ਼ੁਰੂ ਤੋਂ ਸਰਪੰਚ ਮੈਂ, ਨਾਲੇ ਲੋਕਾਂ ਦਾ ਚੁਣਿਆ ਹੋਇਆ ਨਵੇਂ ਦਮ ਹੈ। ਹਾਂ ਬਾਪੂ, ਅੱਜ ਆਪਣੇ ਘਰੇ ਕੀ ਕਰਨਾ ਹੋਊਗੀ ਪੰਚਾਇਤ ਨਾਲੇ? ਲੈ ਪੁੱਛ ਲਾ, ਕਹਿੰਦਾ ਪੰਚਾਇਤ ਕੀ ਕਰਨਾ ਆਪਣੇ ਘਰੇ? ਤੈਨੂੰ ਪਤਾ ਨਹੀਂ ਸਰਪੰਚ ਆ ਮੈਂ, ਮੈਂਬਰ ਸਾਹਿਬਾਨ ਸਾਰੇ ਆਉਣਗੇ, ਕੋਈ ਰਾਏ ਮਸ਼ਵਰਾ ਕਰਾਂਗੇ, ਪਿੰਡ ਦੇ ਕੰਮ ਕਰਨੇ ਨੇ, ਹੋਰ ਹੁਣ ਠੀਕ ਆ ਬਈ ਕਰ ਦਿਓ, ਪਤਾ ਹੀ ਨਹੀਂ ਹੈਗਾ ਤੈਨੂੰ ਇਸ ਗੱਲ ਦਾ। ਮੀਟਿੰਗਾਂ ਕਰਾਂਗੇ, ਤੂੰ ਤਾਂ ਐਂ ਕਰਦਾ ਪਹਿਲੀ ਵਾਰ ਮੀਟਿੰਗ ਹੋਈ ਹੋਈ ਆਪਣੇ ਘਰੇ ਜਿਵੇਂ। ਕੋਈ ਨਹੀਂ ਬਾਈ, ਤੁਸੀਂ ਕਰੋ ਆਪਦੀ ਮੀਟਿੰਗ, ਮੈਂ ਜਾਣਾ ਖੇਤ ਆਪਣਾ। ਤੂੰ ਐਂ ਕਰ, ਠੰਡਾ ਹੁੰਦਾ ਲਿਆ ਨਾਲ ਉੱਥੇ ਚਾਜੂ ਦਾ ਇੰਤਜ਼ਾਮ ਕਰ, ਤੂੰ ਫਿਰ ਬਗਜੀ ਖੇਤ ਨੂੰ। ਕੋਈ ਨਹੀਂ ਸੁਣਦਾ, ਮੈਂ ਖਵਾਉਣਾ ਬਾਲੋ ਸਾਈਆਂ ਬਣੇ ਨੇ ਠੰਡਿਆਂ ਦੇ। ਲਾਪ੍ਰੀਤ, ਅੱਜ ਤਾਂ ਸਰਪੰਚ ਬਣਿਆ ਫਿਰਦਾ ਅੱਜ? ਮੈਂ ਦੇਖ ਲਿਆ, ਆ ਗਏ ਤੁਸੀਂ ਬੇਇੱਜ਼ਤੀ ਕਰਵਾ ਕੇ। ਕਾਹਦਾ ਬੇਇੱਜ਼ਤੀ, ਮੈਂ ਚੱਲਿਆ ਆਪਦਾ ਖੇਤ, ਮੈਂ ਤਾਂ ਹੁਣ ਉਹਦੀ ਵਾਪਸ ਮੁੜੂੰ ਜਦੋਂ ਸਰਪੰਚ ਹੀ ਛੱਡੂਗਾ। ਤੁਸੀਂ ਜਾਓ ਫਿਰ, ਮੈਂ ਵੀ ਅੰਦਰ ਜਾ ਕੇ ਸੁਣਨੀ ਆ, ਮੈਂ ਕਿਹੜਾ ਠੇਕਾ ਲਿਆ ਹੋਇਆ। ਕਾਲੇ ਓਏ, ਉਹ ਕਾਲੇ ਕਿਹੜਾ ਬਾਈ? ਮੈਂ ਬਾਈ ਕਾਲੇ ਮੱਗਰ ਆਇਆ, ਲੰਘਿਆ ਮੱਗਰ ਲੰਘਿਆ।
ਹੋਰ ਬਈ ਕਾਲੇ ਠੀਕ ਨੇ ਸੇਤਾ ਹਾਂ ਵਧੀਆ ਆਂ ਠੀਕ ਠਾਕ ਹੋਰ ਕਿੱਧਰ ਮਾਰੇ ਗੇੜਾ ਮਗਰਾ ਬਸ ਮੈਂ ਤਾਂ ਉਰੇ ਤੇਰੇ ਕੋਲ ਆਇਆ ਸੀ ਮੈਂ ਤਾਂ ਕੀ ਗੱਲ ਕੰਮ ਆ ਕੋਈ ਮੈਂ ਤਾਂ ਮੂਲੀਆਂ ਹੀ ਲੈਣ ਆਇਆ ਸੀ ਮੈਂ ਤਾਂ ਬਸ ਪਟਲਾ ਮੂਲੀਆਂ ਵਾਧੂ ਖੜੀਆਂ ਨੇ ਜਿੰਨੀ ਮਰਜ਼ੀ ਪਟਲਾ ਮੂਲੀਆਂ ਤਾਂ ਹਾਂ ਉਹ ਤਾਂ ਪਟ ਲੈਣੇ ਉਹ ਤਾਂ ਹੋਰ ਕਿਵੇਂ ਉਲਝੇ ਹਾਂ ਤੇਰਾ ਮੂੰਹ ਜਿਹਾ ਉੱਤਰ ਰਿਹਾ ਕੀ ਗੱਲ ਆ ਨਾ ਨਾ ਊਂ ਹੀ ਤਾਂ ਵੈਸੇ ਹੀ ਹੋ ਰਿਹਾ ਤਾਂ ਨਾ ਗੱਲ ਤਾਂ ਹੋਣੀ ਮਗਰਾ ਜਾ ਰਿਹਾ ਜੇ ਹੋ ਰਿਹਾ ਸੁਸਤ ਜਾ ਤੂੰ ਯਾਰ ਹੁਣ ਗੱਲ ਤੈਨੂੰ ਕੀ ਦੱਸਾਂ ਝੁੱਗਾ ਚੱਕਿਆ ਨਾ ਆਪਦੀ ਢਿੱਡ ਨੰਗਾ ਹੁੰਦਾ ਚੁੱਪ ਜੇ ਫਾਇਦਾ ਬਸ ਚੁੱਪ ਜੇ ਫਾਇਦਾ ਗੱਲ ਕੀ ਇਹੀ ਦੱਸਦਾ ਤੇ ਫਿਰ ਨਾ ਨਾ ਕੋਈ ਗੱਲ ਨਹੀਂ ਹੈਗੀ ਯਾਰ ਗੱਲ ਤਾਂ ਮਗਰਾ ਹੋਣੀ ਯਾਰ ਕੋਈ ਕਹਿੰਦਾ ਕੋਈ ਗੱਲ ਨਹੀਂ ਹੈਗੀ ਐਂ ਤੇਰਾ ਮੂੰਹ ਉੱਤਰ ਯਾਰ ਆਪਾਂ ਫਿਰ ਵੀ ਸਾਥੀ ਹੈ ਯਾਰ ਬਚਪਨ ਦੇ ਮੈਨੂੰ ਦੱਸ ਮੈਂ ਤੇਰਾ ਇਲਾਜ ਕਰ ਦੂੰਗਾ ਉਹ ਇਲਾਜ ਤੇ ਤੋਂ ਹੋਣਾ ਨਹੀਂ ਹੈਗਾ ਤੇ ਤੋਂ ਹਾਂ ਗੱਲ ਵੱਡੀ ਆ ਜਾਦੇ ਤੂੰ ਕਰ ਨਹੀਂ ਸਕਦਾ ਇਲਾਜ ਉਹਦਾ ਵੱਡੀ ਨੂੰ ਕੀ ਕੋਈ ਇਹ ਰੇਲ ਗੱਡੀ ਦਾ ਇੰਜਨ ਤਾਂ ਨਹੀਂ ਹੈਗਾ ਵੀ ਧੱਕਾ ਲਾਉਣਾ ਉਹਨੂੰ ਉਹ ਉਹੀ ਸਮਝਦਾ ਧੱਕੇ ਵਾਲੀ ਕੰਮ ਸਮਝ ਲੈ ਤੂੰ ਹਾਂ ਲਾਣੇਦਾਰ ਨੇ ਔਖਾ ਕਰਖਿਆ ਮੈਂ ਤਾਂ ਲਾਣੇਦਾਰ ਨੇ ਹੋਰ ਯਾਰ ਉਹਨੂੰ ਕੋਈ ਆਲਣੀ ਛਾਲੀ ਨਾ ਉਹ ਪੇਕ ਛੇਕ ਲਾਉਂਦਾ ਤੈਨੂੰ ਕੀ ਔਖਾ ਕਰ ਲਿਆ ਉਹਨੇ ਮੇਰੇ ਯਾਰਾ ਉਹ ਜੇ ਪੇਕ ਛੇਕ ਲਾਉਂਦਾ ਹੁੰਦਾ ਫਿਰ ਗੱਲਾਂ ਕਾਹਦੀਆਂ ਨੇ ਇਹ ਤਾਂ ਹੁਣ ਤੈਨੂੰ ਕੀ ਦੱਸਾਂ ਤੈਨੂੰ 4-5 ਸਾਲ ਹੋ ਗਏ ਆਪਣੇ ਘਰੇ ਨਾ ਡੰਗਰ ਵਾਲੀ ਛੱਤ ਡਿੱਗੀ ਉਹ ਤੋਂ ਵੱਜਿਆ ਉਹਦੇ ਸਿਰ ਚ ਬਲ ਆ ਇੱਕ ਅੱਛਾ ਉਦੋਂ ਦਾ ਤਾਂ ਆਲ ਮਾਲ ਜਿਹਾ ਹੋ ਰਿਹਾ ਆਲਮਾਲ ਹੋ ਰਿਹਾ ਹੋਰ ਅੱਕਾ ਤਾਂ ਕਦੂ ਮੈਂ ਜਵਾਕ ਹਾਂ ਕੈਦਾ ਚੱਕ ਕੇ ਬਹਿਜੂ ਅੰਮਾ ਦਾ ਪੁੱਤ ਕਦੇ ਕਹਿ ਦੂ ਮਤਾ ਜਹਾਜ਼ ਦਾ ਡਰਾਈਵਰ ਆ ਲੈ ਹੋਰ ਹੁਣ ਤੈਨੂੰ ਕਿਵੇਂ ਤਾਂ ਡਰ ਇਹੀ ਇਸੇ ਗੱਲ ਦਾ ਹੋ ਰਿਹਾ ਵੀ ਕਿਤੇ ਮਾਂ ਦਾ ਪੁੱਤ ਆਪਦੇ ਆਪ ਨਾ ਜਹਾਜ਼ ਸਮਝਣ ਲੱਗ ਜੇ ਕਿਤੇ ਕੋਠੇ ਛੱਡ ਕੇ ਛਾਲ ਮਾਰੇ ਉੱਪਰ ਮੈਂ ਤਾਂ ਉੱਡੂੰਗਾ ਮੈਂ ਤਾਂ ਹੋਰ ਹੋਣਾ ਉਹ ਤਾਂ ਫਿਰ ਉਹਨੂੰ ਉਹ ਕਰਨਾ ਪਊਗਾ ਉਹਦਾ ਤਰਕਸ਼ੀਲ ਵਾਲਾ ਮੈਂ ਕੰਮ ਕਰਿਆ ਪਹਿਲਾਂ ਤਰਕਸ਼ੀਲ ਵਾਲੇ ਬੰਦਿਆਂ ਚ ਹਾਂ ਮੈਨੂੰ ਪਤਾ ਤਾਂ ਕਰਿਆ ਪੈ ਗਿਆ ਮੈਂ ਇਲਾਜ ਕਰ ਦੂੰਗਾ ਫਿਰ ਯਾਰ ਤੂੰ ਉਹੀ ਫਿਰ ਜਾਂਦਾ ਹੋਰ ਕਿਤੇ ਉਹ ਰਹਿਣ ਦੇ ਬਾਬਾ ਗੁਰੂ ਸਾਨੂੰ 5 ਸਾਲ ਹੋ ਗਏ ਨਾ ਜੂਲ ਤੂੰ ਕਿੱਥੋਂ ਕਰ ਦੇਂਗਾ ਇਲਾਜ ਉਹਦਾ ਤਾਂ ਉਹਨੂੰ ਉਹ ਕਰਨਾ ਪਊਗਾ ਹਿਪਨੋਟਾਈਜ਼ ਆ ਹਿਪਨੋਟਾਈਜ਼ ਉਹ ਇਹ ਕੀ ਹੁੰਦਾ ਉਹ ਹੁੰਦਾ ਕੁਛ ਅੰਗਰੇਜ਼ੀ ਦਾ ਅੱਖਰ ਆ ਕੋਈ ਇਹ ਯਾਰ ਮੇਰੇ ਤੋਂ ਅੰਗਰੇਜ਼ੀ ਲਵੇ ਲਾਉਣੀ ਨਾ ਕਿ ਤੈਨੂੰ ਕਿੱਥੋਂ ਪਤਾ ਲੱਗ ਗਿਆ ਦਾ ਉਹ ਮੈਂ ਪਹਿਲਾਂ ਕੰਮ ਕਰਿਆ ਤਰਕਸ਼ੀਲ ਚ ਮੈਂ ਉਹਦਾ ਇਲਾਜ ਕਰ ਦੂੰਗਾ ਦੇਖਾ ਉਹ ਕਾਲੇ ਜੇ ਇਲਾਜ ਕਰ ਦੇਣਾ ਬਹੁਤ ਤੇਰਾ ਵੀ ਪੁੰਨ ਲੱਗੇ ਕਰ ਦੂੰਗਾ ਇਲਾਜ ਮੈਂ ਤਾਂ 20 ਬੰਦੇ ਠੀਕ ਕਰਤੇ ਹੈ ਜੇ ਮੈਂ ਚੱਲ ਦੇਖ ਲੈਣਾ ਫਿਰ ਕਰ ਦੇਦਾ ਵੀ ਕੁਛ ਯਾਰ ਤੂੰ ਐਂ ਕਰੀ ਤੂੰ ਹੁਣ ਲਿਜਾ ਲੈ ਜਾ ਮੂੜੀਆਂ ਪੱਟ ਕੇ ਕੱਲ੍ਹ ਨੂੰ ਮੈਂ ਤੇਰੇ 10 ਵਜੇ ਆਊਂਗਾ ਸਵੇਰੇ ਉਹਦਾ ਇਲਾਜ ਕਰ ਦੂੰਗਾ ਮੈਂ ਚੱਲ ਬਾਈ ਫਿਰ ਤਾਂ ਤੇਰਾ ਬਹੁਤ ਬਹੁਤ ਧੰਨਵਾਦ ਆ ਮੇਰਾ ਹੋਰ ਕਰੀ ਇਲਾਜ ਚੱਲ ਮੈਂ ਮੂੜੀਆਂ ਪੱਟ ਕੇ ਮੈਂ ਜਾਣਾ ਲੈ ਜਾ ਕੋਈ ਨਾ ਲੈ ਜਾ ਹੋਰ ਖੱਬੇ ਤੋਂ ਕੰਮ ਆ ਬਾ ਠੀਕ ਆ ਫਿਰ ਹਾਂ ਕੋਈ ਨਾ ਆ ਕਾਲ ਆਇਆ ਹਜੇ ਤੱਕ ਆਉਣ ਨੂੰ ਕਹਿੰਦੀ ਚਾਹ ਤੈਨੂੰ 10 ਮਿੰਟ ਆਰਾਮ ਕਰ ਲੈਣਾ ਇਹਨੇ ਆਜੂ ਉਹ ਨਾਲੇ ਬਾਪੂ ਨਾਲ ਦੇਖ ਲੂ ਜਾ ਕੇ ਬਾਪੂ ਨੂੰ ਉਹ ਜਵਾਕੋ ਸਾਡਾ ਚੋਰ ਆ ਗਿਆ ਕੋਈ ਤੁਹਾਡੇ ਘਰੇ ਤਾਂ ਨਹੀਂ ਆਇਆ ਦੇਖੋ ਮਾੜਾ ਇੱਧਰ ਆ ਕੀ ਅੱਜ ਬਾਪੂ ਜੀ ਥਾਣੇਦਾਰ ਵਾਲਾ ਭੂਤ ਬਣ ਗਿਆ ਹੈ ਤੁਸੀਂ ਕੌਣ ਜੀ ਮੈਂ ਪਛਾਣਿਆ ਨਹੀਂ ਹੈਗਾ ਤੁਹਾਨੂੰ ਅਸੀਂ ਉੱਭੇ ਥਾਣੇ ਚੋਂ ਆਏ ਆ ਸਾਡਾ ਚੋਰ ਭੱਜਿਆ ਸਾਨੂੰ ਪਤਾ ਹੀ ਲੱਗਿਆ ਕਿਹੜੇ ਵੇਲੇ ਆ ਗਿਆ ਅੱਛਾ ਤੁਸੀਂ ਥਾਣੇਦਾਰ ਸਾਹਿਬ ਹੋ ਹਾਂ ਜੀ ਅਸੀਂ ਥਾਣੇਦਾਰ ਸਾਹਿਬ ਅਸੀਂ ਹੋਰ ਫਰਿੱਜ ਖੋਲੋ ਇਹ ਚ ਨਾ ਵੜ ਗਿਆ ਹੋਇਆ ਕਿਤੇ ਉਹ ਫਰਿੱਜ ਚ ਨੀ ਵੜਦਾ ਹੁੰਦਾ ਚੋਰ ਨਹੀਂ ਨਹੀਂ ਨਾ ਆ ਦੇਖ ਲੋ ਨਹੀਂ ਹੈਗਾ ਅੱਛਾ ਉਹ ਆਟੇ ਢੋਲੀ ਚੱਕੋ ਹਾਣੀ ਚੱਕੋ ਚੱਕੋ ਉਹ ਥਾਣੇਦਾਰ ਸਾਹਿਬ ਬਾਹਰ ਜਾ ਕੇ ਤਲਾਸ਼ੀ ਕਰ ਲੋ ਸਾਡੇ ਘਰੇ ਨੀ ਹੈਗਾ ਕੋਈ ਚੋਰ ਚੂਰ ਜਾਓ ਜਾਓ ਉਹ ਬੁੜੀਆ ਸੋਨੂੰ ਪਤਾ ਨੀ ਹੁੰਦਾ ਥਾਣੇਦਾਰ ਸਾਹਿਬ ਤੁਸੀਂ ਬਾਹਰ ਜਾ ਕੇ ਚੈਕਿੰਗ ਕਰ ਲੋ ਪਲੀਜ਼ ਉਧਰ ਅੰਦਰ ਦੇਖ ਕੇ ਆਉਣਾ ਮੈਂ ਸਾਰੇ ਅੰਦਰ ਰੋਵ ਕਿਤੇ ਜਾਓ ਜਾਓ ਹਾਏ ਓਏ ਰੱਬਾ ਓਏ ਬਾਪੂ ਦਾ ਜਮਾ ਹੀ ਹਿੱਲ ਗਿਆ ਥਾਣੇਦਾਰ ਸਾਹਿਬ ਬਾਹਰ ਭੱਗ ਜਾਓ ਚੱਲ ਕੋਈ ਕਰੀਆ ਮਕਰਾ ਉਹ ਆ ਜਾ ਓਏ ਕਾਲੇ ਆ ਜਾ ਹਾਂ ਜੀ ਲੈ ਕਿੱਥੇ ਲਿਆ ਤੇਰਾ ਬੜਾ ਕਿੱਥੇ ਆ ਬਾਈ ਜੇ ਤੂੰ ਠੀਕ ਕਰਦਾ ਤੇਰਾ ਬਹੁਤ ਧੰਨਵਾਦ ਹੋਊ ਤੇਰਾ ਉਹ ਕਰ ਦਾਂਗੇ ਤਾਂ ਆਪਣਾ ਖੇਪੇ ਥਾ ਕੰਮ ਆ ਪਹਿਲਾਂ ਕਰੇ ਵੀ ਨਹੀਂ ਪਹਿਲਾਂ ਮੈਂ ਤਾਂ ਅੱਧਾ ਪਿੰਡ ਠੀਕ ਕਰਤਾ ਹਜੇ ਬੁੜੇ ਬਾੜੇ ਬਹੁਤ ਠੀਕ ਕਰੇ ਨੇ ਮੈਂ ਅੱਛਾ ਇਹ ਉਹ ਹੁੰਦੀ ਆ ਕਿ ਹਿੰਪ ਨੂੰ ਉਹ ਕਰਨਾ ਪਊਗਾ ਹਿੰਪ ਰੋੜਾ ਮੈਂ ਗੱਲ ਵੀ ਕਿ ਪਹਿਲਾਂ ਵੀ ਕਹਾ ਸੀ ਸਵੇਰੇ ਦੇਖਾ ਹਾਂ ਹਾਂ ਮੈਂ ਸਮਝ ਗਿਆ ਤੇਰੀ ਗੱਲ ਲੈ ਪਹਿਲਾਂ ਕਿੱਥੇ ਉਹਨੂੰ ਲਾਣ ਦਰਨ ਤੇਰੇ ਮੈਂ ਲਿਆਉਣਾ ਤੂੰ ਉੱਧਰ ਚੱਲ ਆ ਤੇਰੇ ਬੈਠ ਉੱਤੇ ਜਾ ਕੇ ਪਰਾਂ ਲੈ ਲਿਆ ਕਰ ਹਾਂ ਕਿਤੇ ਹੁਣ ਮਾਰਦਾ ਠੀਕ ਕਰਕੇ ਨਾ ਆਪਾਂ ਬਸ ਠੀਕ ਮੈਂ ਲਿਆਉਣਾ ਅੰਦਰੋਂ ਬੁਲਾ ਕੇ ਮੈਂ ਦੇਖੀ ਆ ਛੱਡਦਾ ਨਹੀਂ ਅੱਜ ਤੈਨੂੰ ਮੈਂ ਤੂੰ ਕੀ ਜਾਣੇਗਾ ਕਿਤੇ ਨਾ ਕਿਤੇ ਉਰੇ ਅੰਦਰੇ ਹੋਊਗਾ ਲੋਕ ਹੈ ਕੋਈ ਨਾ ਮੈਂ ਬਾਹਰ ਦੇਖਦਾ ਸਾਰੇ ਲਾਪ੍ਰੀਤਾ ਹਾਂਜੀ ਬਾਪੂ ਕਿੱਥੇ ਆ ਤੁਸੀਂ ਦੇਖਿਆ ਨਹੀਂ ਹੈਗਾ ਬਾਪੂ ਥਾਣੇਦਾਰ ਸਾਹਿਬ ਬਣਿਆ ਫਿਰਦਾ ਕਹਿੰਦਾ ਚੋਰ ਗਵਾਸ ਗਿਆ ਮੇਰਾ ਚੋਰ ਨੂੰ ਲੱਭਦਾ ਮੈਂ ਆ ਛੱਡਦਾ ਨਹੀਂ ਤੈਨੂੰ ਦੇਖਦਾ ਕਿੱਥੇ ਆ ਬਾਹਰ ਦੇਖਦਾ ਪਲਮ ਲਾ ਬੈਠਾ ਓਏ ਸਤਿ ਸ੍ਰੀ ਅਕਾਲ ਜੀ ਉਹ ਸਤਿ ਸ੍ਰੀ ਅਕਾਲ ਦੇ ਲੱਗਦਿਆ ਓਏ ਮੈਨੂੰ ਐਂ ਦੱਸ ਤੂੰ ਟੂਣੇ ਦੇ ਭਜਾ ਕੇ ਭੱਜਿਆ ਮੈਨੂੰ ਹੈ ਐਂ ਦੱਸ ਪਹਿਲਾਂ ਮੈਨੂੰ ਨਾ ਹੈ ਮੈਨੂੰ ਐਂ ਦੱਸ ਪਹਿਲਾਂ ਟੂਣੇ ਦੇ ਭਜਾ ਕੇ ਭੱਜਿਆ ਓਏ ਉੱਥੇ ਮੇਰੇ ਉੱਥੇ ਅਫਸਰ ਮੇਰੀ ਬੇਇੱਜ਼ਤੀ ਕਰੀ ਜਾਂਦੇ ਨੇ ਹੈ ਐਂ ਦੱਸ ਪਹਿਲਾਂ ਮੈਨੂੰ ਹੋਕੜ ਚੱਲ ਸਾਲਾ ਤੈਨੂੰ ਪਤਾ ਨਹੀਂ ਹੈਗਾ ਉਹਦੇ ਪਲ ਕੇ ਭੇਸ ਬੈਠਾ ਉਹਦੀ ਕੁਰਸੀ ਦੇ ਚੌੜਾ ਹੋਇਆ ਖੜਾ ਹੋਇਆ ਚੱਲ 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 ਸਿੱਧਾ ਹੋ ਕੇ ਠਾਣੇ ਚੱਲ
ਸਾਲਾ ਉਰੇ ਬਦਲ ਕੇ ਭੇਸ ਹੋਤੀ ਆ ਬੈਠਾ ਹੋਣਾ ਆ ਰੌਲਾ ਜੋ ਓਏ ਕਿਹੜਾ ਸਿੱਟ ਲੈ ਨੇ ਰੌਲਾ ਤਾਂ ਇਹੀ ਹੁਣ ਤਾਂ ਮੈਨੂੰ ਇਹ ਓ ਨਾ ਨਾ ਬਾਪੂ ਨਾ ਐਨਾ ਕਰ ਚੱਲ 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 ਛੱਡ ਦੇ ਕਾ ਤੋ ਮਾਰ ਲੱਗ ਰਿਹਾ ਤੈਨੂੰ ਨਹੀਂ ਪਤਾ ਹੈਗਾ ਛੱਡ ਛੱਡ ਇਹਨੂੰ ਕਾ ਤੋ ਮਾਰ ਰਿਹਾ ਭੱਜਿਆ ਥਾਣੇ ਚੋ ਇਹ ਮਗਰ ਮੈਂ ਨਹੀਂ ਖੜਦਾ ਹੈਗਾ ਹੁਣ ਮੈਂ ਨਹੀਂ ਖੜਦਾ ਕਰਦਾ ਮੈਂ ਜਾਣਾ ਹੁਣ ਓ ਤੂੰ ਛੱਡ ਸਾਡੀ ਗੱਲ ਤਾਂ ਸੁਣ ਲੋ ਓ ਮੇਰਾ ਓ ਮੇਰਾ ਮੁਰਜਮ ਭਜਾਤਾ ਤੁਸੀਂ ਨੇ ਬੜੇ ਕਾਲੇ ਦੇ ਪੀਰ ਦੇ ਨਾਲੇ ਜਮ ਨਹੀਂ ਹੈਗਾ ਬਾਪੂ ਉਹ ਕਾਲਾ ਸੀ ਇਹਨੂੰ ਛੱਡ ਦੇ ਤੁਹਾਨੂੰ ਪਤਾ ਮੇਰੀ ਅਫਸਰ ਬੇਇੱਜ਼ਤੀ ਕਰੀ ਜਾਂਦੇ ਨੇ ਉੱਥੇ ਉਹ ਕਿਹੜੇ ਅਫਸਰ ਤੇਰੀ ਬੇਇੱਜ਼ਤੀ ਕਰ ਰਹੇ ਨੇ ਦੱਸਦੇ ਸਾਨੂੰ ਬਾਪੂ ਉਹ ਤੇਰੀ ਚੰਦਰੀ ਬਿਮਾਰੀ ਤੋਂ ਕਦੋਂ ਖੜਾ ਛੁੱਟੂਗਾ ਇਹਨੂੰ ਅੰਦਰ ਲੈ ਚਲੋ ਅੰਦਰ ਭਾਈ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਸਾਡੇ ਲੋਕ ਕੋਈ ਸ਼ਬਦ ਹੈ ਹੀ ਨਹੀਂ ਜਿਹਦੇ ਨਾਲ ਧੰਨਵਾਦ ਕਰੀਏ ਵੀ ਸਾਨੂੰ ਤੁਸੀਂ ਨਿਮਾਣਿਆ ਜੀ ਨੂੰ ਇੰਨਾ ਤੁਸੀਂ ਮਾਣ ਬਖਸ਼ਿਆ ਇੰਨਾ ਜ਼ਿਆਦਾ ਪਿਆਰ ਕਰਦੇ ਹੋ ਤੁਸੀਂ ਸਾਨੂੰ ਜਾਣੀ ਕਿ ਹੈ ਨਾ ਬਾਕੀ ਜਿਹੜੀ ਤੁਸੀਂ ਇਹ ਵੀਡੀਓ ਦੇਖੀ ਆ ਇੱਕ ਹਾਸੇ ਮਜ਼ਾਕ ਵਾਸਤੇ ਵੀ ਬੰਦਾ ਸਾਰਾ ਦਿਨ ਟੈਨਸ਼ਨ 'ਚ ਰਹਿੰਦਾ ਚਲੋ ਦੇਖ ਕੇ ਮਾੜਾ ਮੋਟਾ ਕੁਛ ਹੈ ਨਾ ਫਰੀ ਹੋ ਜਾਂਦਾ ਜੇ ਤੁਹਾਨੂੰ ਵਧੀਆ ਲੱਗੇ ਵੀ ਹਾਸਾ ਆਇਆ ਤਾਂ ਇਹਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ ਜਿਹੜੇ ਆਪਣੇ ਚੈਨਲ 'ਤੇ ਨਵੇਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਔਰ ਘੰਟੀ ਦਾ ਬਟਨ ਦੱਬ ਲਿਓ ਜੀ ਜੰਡਵਾਲਾ ਪਿੰਡ ਜੰਡਵਾਲਾ ਮੀਰਾ ਸਾਗਲਾ ਜ਼ਿਲ੍ਹਾ ਫਾਜ਼ਿਲਕਾ ਪੰਜਾਬ ਇਹਦਾ ਬਾਈ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹ ਕਿਤਾਬ ਭੇਜੀ ਆ ਬਾਈ ਨੇ ਲਿਖ ਕੇ ਭੇਜੇ ਆਪ ਇਹਨੇ ਬਾਈ ਨੇ ਆਹ ਦੇਖੋ ਜੀ ਵਿਰਸਾ ਲਿਖਿਆ ਜੀ ਪੁਰਾਣਾ ਵਿਰਸਾ ਇਹਦਾ ਨਾਮ ਆ ਜੀ ਵਿਰਸੇ ਦੀ ਝਲਕ ਬਹੁਤ ਸੋਹਣੀ ਆ ਕਿਤਾਬ ਇਹਦੇ ਵਿੱਚ ਜਾਣੀ ਇਹੋ ਜਿਹੇ ਪੁਰਾਣੇ ਲਫ਼ਜ਼ ਉਹਨੇ ਐਡ ਕਰੇ ਨੇ ਜਿਹੜੇ ਆਪਾਂ ਨੇ ਕਦੇ ਦੇਖੇ ਵੀ ਨਾ ਸੁਣੇ ਹੋਣਾ ਵੀ ਜੋ ਪੁਰਾਣੇ ਵਿਰਸੇ ਜਿਹੜੇ ਚਰਖੇ ਪੁਰਾਣੀਆਂ ਯਾਦਾਂ ਨੇ ਇਹ ਸਾਰੀਆਂ ਸਾਰਾ ਆਪਣਾ ਬਚਪਨ ਲਿਖਿਆ ਸੀ ਇਹ ਤੋਂ ਦੇਖ ਕੇ ਵੀਡੀਓ ਬਣਾਵਾਂਗੇ ਜੀ ਵੱਧੋ ਵੱਧ ਤਿਆਰ ਕਰਾਂਗੇ ਹੁਣ ਪੁਰਾਣੇ ਜ਼ਮਾਨੇ ਦੀਆਂ ਅਤੇ ਧੰਨਵਾਦ ਬਾਈ ਦਾ ਜੀ ਬਹੁਤ ਬਹੁਤ ਬਾਈ ਦਾ ਧੰਨਵਾਦ ਕਰਦੇ ਹਾਂ ਅਸੀਂ ਭਾਈ ਹਾਂ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ